हल करना नहीं चाहूंगी, क्योंकि जो असली तरीके हल हो गया, किसान सुखाले हो गए, अपने कम लग गए, तो कोई हल निकल आया तो फिर वोटा कदरों मरन गियां। आए साल वोटा का मसला ये जो खड़ा करते हैं, तो कुछ ना कुछ ये वोटा जोड़ के 20-30% वोटा का इकट्ठिया कर लेंगे। भी जो बंदा कहे कि भी मैं तो पराली अग लाती मेरा मैं तो बच गया, ये तो इन वोटा पावे अगे इस तरह के मसले बना बना के किसान हजावना चाहते हैं। जिहड़ियां पंडा का प्रोग्राम है जी पंडा बन लो, ये भी कोई हल नहीं है, क्योंकि हल इस करके नहीं हूँ इन्होंने जेकर एक पथियाणा को कहता भी अगले आने वाले समय से 20% पराली होने थुकनी है, जो थुकनी है फिर साढ़े खेत से थुक दो, उसे की कोई होंगे पथियाने में लिजा के साड़िया जमीन 2-4 दिन हफ्ता इतने सका के उन्होंने गिल भजा के असी हैरान होइए, पंडा मनाइए, फिर 1000 रुपये किले का भी देिए, फिर असं अपने खेत की अगला नहीं अगे लाइनी है, फिर उठे लिया के कई फैक्ट्री के भी मचूगी, ये कोई खास हल नहीं है। ये हल जे करना चाहे सरकार तो किसान भी ये उत्ते तरीके पूरा सहयोग दिता है, योगदान पाँगा, पर हल वाले पासे लैके नहीं जाते। एक मैं होर गल बहुत बड़ा जुट बन गया किसानों लुट्टण का, लुट्टे जा रहे किसान, उन्हें किसान भी मेनु लगता पता नहीं क्यों बोलते नहीं, कोई 10% ही बोलते ने, ज्यादा नहीं बोलते। जेड़ा पिछले जो आप दिल्ली बैठे तो उदो DAP के बहुत लुट हुई, मनिया कि उदो भी जो ज्यादा जरा पिछले तोड़ पाई या की होया की नहीं होया, उदो बड़ी लुट हुई किसानों की, बहुत ज्यादा बड़े पद्धर से लुट हुई। उस बाद फिर यूरिए हुई, हाले भी वो लुट जा रही है, DAP भी अभी फिर हुई है, हम यूरिए फिर यूरिए भी जा रही है। मैनू समझ नहीं लगती भी मैं अपनी जथेबंदी भी कहना चाहूँगा लीडरों, बाकी सारी जथेबंदियां कोई भी ये मैं सरगर्म नहीं देखा, कद कद कोई भी लीडर कोई भी आके कोई बोलता नहीं देखा भी ये भाई लुटका दी है। उत्थे रेहड़े वाले खड़े ने, रेहड़े वाले को जाओ सीधा, जे थोड़ा थैला 200 रुपये का सत्ता का मिलता तो वह 300 रुपये का रेट बनाओ, आधे 300 का बनाओ, मैं भर के छोटे घर छे मैं हैरान हाँ भी ना तो किसी भी घर विचर तो रही है, रेह भी मिल गया फिर शॉर्ट का दी है, यूरिया भी मिल गया फिर शॉर्ट का दी है, फिर मिलता वो ब्लैक च है, जे ब्लैक ची लेने फिर दिक्कत कोई नहीं, फिर लै जो जिन्ना मर्जी काली थोड़े घर पहुंचू, जिमीदार मेरे वर्गा चौड़ा होगा कि घरे रेह भेजता चाहे वह 400 रुपये भेजता भी, मेरा मनना है ये, मैं कहना भी ये बहुत बड़ी लुट है, ये किसान की लुट न रोको, क्योंकि वह दुकानदार साढ़े ते हसते ने कहते कई जथेबंदियां कहते तुम जथेबंदी के नमेंदे आ सरेआम तुम्हारी लुट है तुम रोक के दिखाओ। मैं हैरान हाँ कदे किसी TV से कदे कि मोबाइल से मैं होर किसी ने सुनी होगी पर मैं नहीं, मैं मोबाइल बथेरा चलाना देखता, मैं हल तक किसी का कोई बयान कुछ नहीं कदे सुनया, जे बड़े पद्धर से लुट होंदी है कोई झूठ बोली जाए बेशक, पर मैनू लगता भी 90% जिमीदार ने जेडे सोसायटिया तो बाहर जे दुकाना तो रेह खरीदते हैं 90% जिमीदार की इतने लुट होंगी है। असलियत तरीके हल करना नहीं चाहूंगी, क्योंकि जो असलियत तरीके हल हो गया, किसान सुखाले हो गए, अपने कम लग गए, तो कोई हल निकल आया तो फिर वोटा कदरों मरन गियां। आए साल वोटा का मसला ये जो खड़ा करते हैं, तो कुछ ना कुछ ये वोटा जोड़ के 20-30% वोटा का इकट्ठिया कर लेंगे। भी जो बंदा कहे कि भी मैं तो पराली अग लाती मेरा मैं तो बच गया, ये तो इन वोटा पावे अगे इस तरह के मसले बना बना के किसान हजावना चाहते हैं। जिहड़ियां पंडा का प्रोग्राम है जी पंडा बन लो, ये भी कोई हल नहीं है, सारे सिंधा सारी दिन होंगे पठियाने में लिजा के साड़िया जमीन 2-4 दिन हफ्ते भजा के हैरान होइए, पंडा बनाइए, फिर 1000 रुपये का भी देिए, फिर अभी अपने खेत की अगला नहीं अगे लाइए, फिर उठे लिया के कई फैक्ट्री के भी मचूगी, ये कोई खास हल नहीं है। ये हल
जे करना चाहे सरकार तो किसान भी ये उत्ते ये तरीके पूरा सहयोग दिता है योगदान पाँगा है पर हल्दा पक्ष में लैके नहीं जाते। एक मैं होर गल ध्यान लिया चाहूँगा साढ़े लीडर से साढ़े जिले के लीडर भी बैठे ने कि मैंने नहीं पता भी होर किसी हो गए साझे एरिए पिछवाड़े के खास करके एक जरा प्रोग्राम सरकार नूं सकेतक धरना सी जिहड़ियां साडियां मंगां मन्नियां होईयां सी सरकार ने जून महीने साडी उहनां नाल मीटिंग होई सी उत्थे कोई अमल नहीं होया सी मेमोरेंडम भी इहनां नूं दित्ते किन्ने कि उहनां साडियां जिहड़ियां मंगां लागू करिया जाने करके अच्छ असं सकेतक धरना लगे एक तो पंजे बजे तक अगर साडा कोई हल नहीं होंगे अगे तो बाद मीटिंग करके दोबारा असं फिर इतो बड़ा एक्शन करेंगे। ये मंगा की थोड़ी मुख मंगा तो खेती वालिया जड़िया साड़िया जायज ने एक जोड़े लोगों के परचे हुए हुई थी वो गल करी हुई थी बाकी काफ़ी गल् है सेड़ी साहब ने साडे प्रेस सकत्र ने उदन मीटिंग ये भी दसने थोड़ा सारा बाकी है छोटी छोटी मंगा ने जड़िया कि सरकार नहीं करनी चाहिए हूँ तक कमाल की गल है कि सानू अंदर कहा जाता फिर बाहर आके मुकर जाने ये करके सानू अजे लोगों को कष्ट देना पे असं नहीं चाहते कि सड़क बंद करी जाए क्योंकि बहुत लोगों रुझेवे ने इन्ना टाइम नहीं है लोगों ये करके सरकार को बेनती है सारी बाकी थड़ी साहब सानू दस दें गल जी ये करके साडा प्रोग्राम है ये अज हो ਹਾਂਜੀ ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸ਼ੁਭ ਨਾਮ ਜੀ ਮੇਰ ਸਿੰਘ ਠੇੜੀ ਪ੍ਰੈਸ ਸਕੱਤਰ ਪੰਜਾਬ ਭਾਰਤੀ ਕਿਸਾਨ ਯੂਨੀਅਨ ਸਿੱਧੂ ਅਤੇ ਅੱਜ ਤੁਹਾਡਾ ਇਹ ਧਰਨਾ ਜੀ ਹੋਰ ਵੀ ਪੰਜਾਬ 'ਚ ਕਈ ਜਗ੍ਹਾ ਜਾਮ ਲਾਇਆ ਹੋਣਾ ਚੱਕਾ ਜਾਮ ਅਤੇ ਠੀਕ ਹੈ ਚੰਗੀ ਗੱਲ ਹੈ ਵੀ ਲੋਕ ਪਰੇਸ਼ਾਨ ਹੁੰਦੇ ਆਪਾਂ ਜਿਵੇਂ ਸਰਕਾਰ ਦੇ ਖਿਲਾਫ਼ ਧਰਨਾ ਦਿੰਦੇ ਹਾਂ ਹੈ ਨਾ ਸਰਕਾਰ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਜੇ ਤੁਹਾਡਾ ਪਰਿਵਾਰ ਮੇਰਾ ਪਰਿਵਾਰ ਕੋਈ ਆਮ ਜਨਤਾ ਕਿਸੇ ਦਾ ਪੇਪਰ ਰਹਿ ਜਾਂਦਾ ਕਿਸੇ ਦਾ ਬਿਮਾਰ ਬੰਦਾ ਹੋਸਪਿਟਲ ਜਾਣਾ ਵੀ ਤੁਸੀਂ ਚਲੋ ਆਪਣੀ ਹੰਗਾ ਹਰ ਕੋਈ ਧਰਨਾ ਦੇਣ ਲੱਗ ਜਾਂਦਾ ਕੋਈ ਯੂਨੀਅਨ ਵਾਲੇ ਕੋਈ ਸਰਕਾਰੀ ਕੱਚੇ ਮੁਲਾਜ਼ਮ ਅਤੇ ਕੀ ਕਹਿਣਾ ਇਹਦੇ ਬਾਰੇ ਤੁਹਾਡਾ। ਦੇਖੋ ਅਸੀਂ ਧਰਨੇ ਸੜਕਾਂ ਰੋਕਣ ਦੇ ਹੱਕ 'ਚ ਨਹੀਂ ਹੈਗੇ ਨਾ ਅਸੀਂ ਚਾਹੁੰਦੇ ਹਾਂ ਕਿ ਆਮ ਲੋਕਾਂ ਨੂੰ ਤੰਗ ਕੀਤਾ ਜਾਵੇ ਕਿਉਂਕਿ ਜਿਹੜਾ ਦਿੱਲੀ ਧਰਨਾ ਆਪਾਂ ਲਾ ਕੇ ਰੱਖਿਆ ਹੈ ਅਤੇ ਉਹ ਬਹੁਤ ਵੱਡਾ ਸੰਘਰਸ਼ ਕੇਂਦਰ ਸਰਕਾਰ ਦੇ ਵਿਰੁੱਧ ਆਪਾਂ ਜਿੱਤ ਕੇ ਆਏ ਹਾਂਜੀ ਉਹ ਪੰਜਾਬ ਅਤੇ ਹਰਿਆਣੇ ਦੀ ਆਮ ਜਨਤਾ ਦੇ ਸਹਿਯੋਗ ਨਾਲ ਜਿੱਤਿਆ ਗਿਆ ਸਿਰਫ BJP ਤੋਂ ਬਿਨਾਂ ਮੇਰਾ ਖਿਆਲ ਹੈ ਕੋਈ ਵੀ ਪੰਜਾਬ ਦੀ ਐਸੀ ਕੈਟਾਗਰੀ ਨਹੀਂ ਜਿਹਨੇ ਕਿਸੇ ਨਾ ਕਿਸੇ ਢੰਗ ਨਾਲ ਉਸ ਧਰਨੇ ਦੇ ਵਿੱਚ ਸ਼ਮੂਲੀਅਤ ਨਾ ਕੀਤੀ ਹੋਵੇ ਪਰ ਅੱਜ ਅਸੀਂ ਉਹਨਾਂ ਹੀ ਲੋਕਾਂ ਨੂੰ ਸੜਕਾਂ ਪਰ ਬੈਠ ਕੇ ਤੰਗ ਕਰਨਾ ਨਹੀਂ ਚਾਹੁੰਦੇ ਸਾਡੀ ਮਜਬੂਰੀ ਹੈ ਕਿਉਂਕਿ ਸਾਨੂੰ ਸਰਕਾਰ ਵਹਿਦੇ ਕਰਦੀ ਹੈ ਅੰਦਰ ਜਦ ਮੀਟਿੰਗ ਹੁੰਦੀ ਹੈ ਇਹ ਲਾਗੂ ਕਰ ਦਿੱਤੇ ਜਾਣਗੇ ਪਰ ਬਾਹਰ ਨਿਕਲਦੀ ਸਾਰ ਉਹ ਵਹਿਦੇ ਕਰੇ ਹੋਏ ਅਤੇ ਫੇਰ ਮੁੱਕਰ ਜਾਂਦੇ ਆ ਅੱਜ ਸਾਡੇ ਕੋਲ ਟਾਈਮ ਨਹੀਂ ਹੈਗਾ ਕਣਕ ਦੀ ਬਿਜਾਈ ਹੈ ਝੋਨੇ ਦੀ ਕਟਾਈ ਹੈ ਵੀ ਅਸੀਂ ਧਰਨੇ ਲਾਈਏ ਅਸੀਂ ਇਹ ਕੁਝ ਘੰਟਿਆਂ ਵਾਸਤੇ ਪੰਜਾਬ ਸਾਰੇ ਵਿੱਚ ਨਹੀਂ ਸਿਰਫ 5 ਜਗ੍ਹਾ 'ਤੇ ਧਰਨੇ ਲਾਏ ਇਹ ਧਰਨੇ ਸਰਕਾਰ ਨੂੰ ਜਗਾਉਣ ਵਾਸਤੇ ਸੰਕੇਤਕ ਧਰਨੇ ਹੈ ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਤੰਗ ਕਰੀਏ ਪਰ ਜੇ ਸਰਕਾਰ ਨਹੀਂ ਸਮਝੂ ਹਲੇ ਵੀ ਤਾਂ ਜਿਹੜਾ ਅਗਲਾ ਪ੍ਰੋਗਰਾਮ ਦੇਵਾਂਗੇ ਉਹ ਸੜਕਾਂ 'ਤੇ ਧਰਨਿਆਂ ਦਾ ਜਾਂ ਰੇਲਵੇ ਲਾਈਨ 'ਤੇ ਧਰਨਿਆਂ ਦਾ ਨਹੀਂ ਹੋਵੇ ਉਹ ਅਸੀਂ ਮੰਤਰੀਆਂ ਦੇ ਘਰਾਂ ਦੇ ਘਰਾਓ ਕਰਾਂਗੇ ਜਾਂ ਸੀਨੀਅਰ ਅਫਸਰਾਂ ਦੇ ਦਫ਼ਤਰਾਂ ਨੂੰ ਲੋਕ ਲਾਵਾਂਗੇ ਕਿਉਂਕਿ ਇਹਦੇ ਵਿੱਚ ਕਸੂਰ ਤਾਂ ਸਰਕਾਰ ਦੀ ਹੁੰਦੀ ਹੈ ਜਾਂ ਸੀਨੀਅਰ ਅਫਸਰ ਜਿਹੜੇ ਲਾਗੂ ਨਹੀਂ ਕਰਦੇ ਉਹਨਾਂ ਦੀ ਹੁੰਦੀ ਹੈ ਪਰ ਉਹਦੀ ਸਜ਼ਾ ਕੌਣ ਭੁਗਤਦੇ ਆ ਜਾਂ ਤਾਂ ਸਾਡੇ ਆਮ ਜਨਤਾ ਜਾਂ ਸਾਡੇ ਕਿਸਾਨ ਜਿਹੜੇ ਧੁੱਪ ਸੜਕ 'ਚ ਆ ਕੇ ਬਹਿ ਗਏ ਇਸ ਕਰਕੇ ਮੈਂ ਇਹਦੇ 100% ਵਿਰੁੱਧ ਇਹਦੇ ਹੱਕ 'ਚ ਨਹੀਂ ਹੈਗਾ ਵੀ ਇਹ ਧਰਨੇ ਠੀਕ ਨਹੀਂ ਲਾਉਣਾ ਇਸ ਤਰ੍ਹਾਂ ਜਿਵੇਂ ਤੁਸੀਂ ਕਹਿ ਰਹੇ ਵੀ ਮੰਤਰੀ ਨੇ ਕੋਠੀਆਂ ਜਾਂ ਅਫਸਰਾਂ ਦੇ ਜਿਨ੍ਹਾਂ ਨੇ ਕੰਮ ਕਰਨੇ ਆ ਉਹਨਾਂ ਨੂੰ ਅਸਰ ਹੋਏਗਾ ਇਸਦੇ ਨਾਲ ਕਿਆ ਲੱਗਦਾ ਜਨਤਾ ਵੀ ਤੁਹਾਡੇ ਨਾਲ ਤੁਰੇਗੀ ਨਾਲ ਜੁੜੇਗੀ ਜੇ ਅਸੀਂ ਸੜਕਾਂ 'ਤੇ ਲੈਣੇ ਵੀ ਲੈਣਾ ਅਤੇ ਧਰਨੇ ਲਾ ਕੇ ਮੰਤਰੀਆਂ ਜਾਂ ਅਫਸਰਾਂ ਦੇ ਕਰਾਓ ਕਰੀਏ ਤਾਂ ਜਨਤਾ ਨਾਲ ਜ਼ਰੂਰ ਤੁਰੇ ਜੇ ਅਸੀਂ ਆਹ ਸੜਕਾਂ ਰੋਕਾਂਗੇ ਫਿਰ ਜਨਤਾ ਸਾਡਾ ਵਿਰੋਧ ਕਰੂਗੀ ਕਿਉਂਕਿ ਜਨਤਾ ਚਾਹੁੰਦੀ ਆ ਜਨਤਾ ਕੌਣ ਆ ਸਾਡੇ ਵਿੱਚੋਂ ਇੱਕ ਭਾਈ ਇੱਥੇ ਧਰਨਾ ਲਾਈ ਬੈਠਾ ਅਤੇ ਦੂਜਾ ਉਹਦਾ ਜ਼ਰੂਰੀ ਕੰਮ ਆ ਉੱਥੇ ਗੱਡੀ ਲਈ ਉਹਨੂੰ ਅਸੀਂ ਰੋਕਿਆ ਵਿਆ ਇਹ ਇੱਕ ਸੋਚਣ ਵਾਲੀਆਂ ਚੀਜ਼ਾਂ ਇਹ ਸਰਕਾਰ ਤੋਂ ਤਾਂ ਲੋਕ ਹੀ ਇੰਨੇ ਤੰਗ ਹੋ ਚੁੱਕੇ ਆ ਪੰਜਾਬ ਤੋਂ ਕਿਉਂਕਿ ਅਜੇ ਮਹੀਨੇ 7-8 ਹੋਏ ਆ
ਤੇ ਮੇਨ ਮੰਗਾ ਕੀ ਕੀ ਜਿਹੜੀਆਂ ਹੁਣ ਤੁਹਾਡੀ ਸਰਕਾਰ ਨੇ ਮੰਨੀਆਂ ਨਹੀਂ ਨੋਟੀਫਿਕੇਸ਼ਨ ਨਹੀਂ ਜਾਰੀ ਕੀਤੀ ਅੱਜ ਦਿਨ ਦੀ ਜਿਹੜੀ ਸਭ ਤੋਂ ਮੇਨ ਮੰਗ ਹੈ ਉਹ ਹੈਗੀ ਆ ਪਰਾਲੀ ਨੂੰ ਅੱਗ ਲਾਉਣ ਦਾ ਮੁਆਵਜ਼ਾ ਲੈਣਾ ਇਹਨਾਂ ਨੇ ਵਾਅਦਾ ਕੀਤਾ ਕਿ 2500 ਰੁਪਇਆ ਪਰ ਏਕੜ ਆ ਜਿਹੜਾ ਤੁਹਾਨੂੰ ਉਹਦਾ ਮੁਆਵਜ਼ਾ ਦੇ ਦਿੱਤਾ ਜਾਊਗਾ ਕਿਸਾਨੋਂ ਅੱਗ ਨਾਲ ਆਪਾਂ ਮੰਨ ਵੀ ਲਿਆ ਸਾਡਾ ਖਰਚ 6000 ਹੁੰਦਾ ਪਰਾਲੀ ਨੂੰ ਸਾਂਭਣ 'ਤੇ ਪਰ ਅਸੀਂ ਮੰਨ ਲਿਆ ਕਿ ਚਲੋ ਅੱਧ ਕਿਸਾਨ ਪਾ ਦੂਗਾ ਸਰਕਾਰ ਕੁਛ ਬਦ ਦਿੱਤਾ ਦੇ ਪਰ ਸਰਕਾਰ ਨੇ ਕੀ ਕੀਤਾ ਉਹ ਸਿਰਫ ਦਿਖਾਵਾ ਸੀ ਕਿਉਂਕਿ ਜਿਹੜੇ ਸਿਆਣੇ ਲੋਕ ਆ ਅਸੀਂ ਤਾਂ ਉੱਧਰ ਵੀ ਸਮਝਦੇ ਗਏ ਸੀ ਵੀ ਇਹ ਮਦਦ ਨਹੀਂ ਹੋਣੀ ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਦਾ ਮੰਗਣ ਦਾ ਤਰੀਕਾ ਹੀ ਗਲਤ ਸੀ ਕੇਂਦਰ ਸਰਕਾਰ ਤੋਂ ਮੰਗਦਾ ਕਿ 500 ਮੈਂ 500 ਦਿੱਲੀ ਅਤੇ 1500 ਦੀ ਮਦਦ ਦਿੱਲੀ ਵਾਲੇ ਪਾਸ ਉਹ 500 ਵਾਲਾ ਮਦਦ ਮੰਗੇ ਕਰਦਾ ਇਹਨੂੰ ਚਾਹੀਦਾ ਸੀ ਕਹਿਣਾ ਕਿ ਕੇਂਦਰ ਸਰਕਾਰ ਪਰਾਲੀ ਦੀ ਅੱਗ ਲਾਉਣ ਵਾਸਤੇ ਕੋਈ ਪਲੇਨ ਬਣਾਵੇ ਬਣਦੀ ਮਦਦ ਪੰਜਾਬ ਸਰਕਾਰ ਵੀ ਕਰ ਦੇ ਹੋ ਸਕਦਾ ਸੀ ਕੇਂਦਰ ਆਪਣੇ ਨਾਂ 'ਤੇ ਕੁਝ ਕਰ ਦਿੰਦਾ ਪਰ ਵਿਰੋਧੀ ਸਰਕਾਰ ਨੂੰ ਕੇਂਦਰ ਕਦ ਚਾਹੁੰਦਾ ਵੀ ਮਦਦ ਕਰ ਇਸ ਕਰਕੇ ਉਹ ਮੁੱਕਰੇ ਇਹਨਾਂ ਨੇ ਕੀ ਕੀਤਾ ਮੇਰਾ ਖਿਆਲ ਆ 250-300 ਕਰੋੜ ਰੁਪਇਆ ਕੇਂਦਰ ਤੋਂ ਆਉਂਦਾ ਹੁੰਦਾ ਕਿ ਪਰਾਲੀ ਵਾਸਤੇ ਲੋਕਾਂ ਦੀ ਮਦਦ ਕਰੋ ਅੱਗ ਨਾ ਲੱਗੇ ਇਹਨਾਂ ਨੇ ਸੁਪਰ ਸੀਡਰ ਦੇਣੇ ਮੁਹੱਈਆ ਕਰਾ ਦਿੱਤੇ ਸੁਪਰ ਸੀਡਰ ਇੱਕ ਐਸੀ ਮਸ਼ੀਨਰੀ ਹੈ ਜਿਹਨੂੰ 65 ਪਾਵਰ ਤੋਂ ਘੱਟ ਪਾਵਰ ਦਾ ਟਰੈਕਟਰ ਨਹੀਂ ਕਦੇ ਖਿੱਚਦਾ ਖੇਤੀਬਾੜੀ ਮਹਿਕਮਾ ਸਾਡੇ ਆਮ ਤੌਰ 'ਤੇ ਪੰਜਾਬ 'ਚ ਪ੍ਰਚਾਰ ਕਰਦਾ ਕਿਉਂਕਿ ਇੱਥੇ ਛੋਟੀ ਕਿਸਾਨੀ ਹੈ ਕਿ ਤੁਸੀਂ 35 ਪਾਵਰ ਤੋਂ ਵੱਡਾ ਟਰੈਕਟਰ ਨਾ ਰੱਖੋ ਟਰੈਕਟਰਾਂ ਨੇ ਕਿਸਾਨ ਖਾ ਲਏ ਛੋਟੇ ਟਰੈਕਟਰ ਮੈਂ ਪੁੱਛਿਆ ਵੀ ਆ ਡੀਸੀ ਸਾਹਿਬ ਨੂੰ ਮੰਤਰੀ ਸਾਹਿਬ ਨੂੰ ਇਹਨਾਂ ਦੇ MLA ਨੂੰ ਸਟੇਜ 'ਤੇ ਪੁੱਛੀ ਸੀ ਇਹ ਗੱਲ ਉਹਨਾਂ ਦੀ ਹਾਜ਼ਰੀ 'ਚ ਬੈਠਿਆਂ ਨੂੰ ਕਿ 65 ਪਾਵਰ ਦਾ ਟਰੈਕਟਰ ਮੈਂ ਅੱਜ ਵੀ ਪੁੱਛਦਾ ਮੇਰੇ ਕਿਸਾਨ ਵੀਰ ਬੈਠੇ ਸੈਂਕੜਿਆਂ 'ਚ ਵੀ ਕਿੰਨੇ ਲੋਕਾਂ ਕੋਲ 65 ਪਾਵਰ ਦਾ ਟਰੈਕਟਰ ਉਹਨਾਂ ਨੂੰ 1,05,000 ਸਬਸਿਡੀ ਮਿਲਣੀ ਆ ਅਤੇ 9.5-10 ਲੱਖ ਦਾ ਪਹਿਲਾਂ ਉਹ ਟਰੈਕਟਰ ਖਰੀਦ ਕੇ ਲਿਆਉਣ ਅਸੀਂ ਚਾਹੁੰਦੇ ਹਾਂ ਨਗਦ ਪੇਮੈਂਟ ਹੋਵੇ ਜਿਸ ਤਰ੍ਹਾਂ ਅਸੀਂ ਕੰਬਾਈਨ ਤੋਂ ਕਟਾਈ ਕਰਾਉਂਦੇ ਹਾਂ ਝੋਨੇ ਦੀ ਕਣਕ ਦੀ 1500 ਰੁਪਇਆ ਦਿੱਤਾ ਭਾਈ ਮੇਰੇ 2 ਕਿੱਲੇ 4 ਕਿੱਲੇ ਵੱਢ ਗਿਆ ਉਸੇ ਤਰ੍ਹਾਂ ਅਸੀਂ ਲੋਕ ਆਪਣੇ ਤੌਰ 'ਤੇ ਵਪਾਰਕ ਤੌਰ 'ਤੇ ਵੱਡੀਆਂ ਮਸ਼ੀਨਾਂ ਖਰੀਦ ਲੈਣਗੇ ਅਸੀਂ ਪੈਸੇ ਦੇਵਾਂਗੇ ਵੀ ਸਾਡੀ ਪਰਾਲੀ ਸਾਂਭਦੇ ਚਾਹੇ ਗੱਠਾਂ ਬਣਾ ਲਈਆਂ ਚਾਹੇ ਧਰਤੀ 'ਚ ਰਾਤ ਦੇ ਕੰਮ ਕਰਾ ਲਈਆਂ ਜਿੰਨਾ ਚਿਰ ਉਹ ਚੀਜ਼ ਨਹੀਂ ਹੁੰਦੀ ਪੰਜਾਬ ਸਰਕਾਰ ਕੇਂਦਰ ਸਰਕਾਰ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਵੇ ਪੰਜਾਬ ਦੇ ਵਿੱਚ ਅੱਗ ਪਰਾਲੀ ਦੀ ਅੱਗ ਨਹੀਂ ਰਹੀ ਇਹ ਮਸਲਾ ਅੱਜ ਬਹੁਤ ਵੱਡਾ ਸੀ ਕਿਉਂਕਿ ਇਹਨਾਂ ਨੇ ਵਾਅਦਾ ਕਰ ਲਿਆ ਮੁੱਖ ਮੰਤਰੀ ਸਾਹਿਬ ਨੇ ਬਈ ਕਿਸੇ ਕਿਸਾਨ 'ਤੇ ਸਖਤੀ ਨਹੀਂ ਕਰੀ ਜਾਊ ਖੇਤੀ ਮੰਤਰੀ ਦਾ ਰੋਜ਼ ਬਿਆਨ ਆਉਂਦਾ ਕਿਸੇ ਦੇ ਪਰਚਾ ਦਰਜ ਨਹੀਂ ਕੀਤਾ ਆ 5-4 ਦਿਨ ਪਹਿਲਾਂ ਕੇਜਰੀਵਾਲ ਸਾਹਿਬ ਨੇ ਵੀ ਬਿਆਨ ਦੇ ਦਿੱਤਾ ਕਿ ਸਾਡੀ ਗਲਤੀ ਨਾਲ ਅੱਗ ਲੱਗੀ ਹੈ ਜੇ ਉਹਨਾਂ ਦੀ ਗਲਤੀ ਨਾਲ ਕਿਸਾਨਾਂ ਨੇ ਅੱਗ ਲਾਈ ਹੈ ਤਾਂ ਕਿਸਾਨਾਂ 'ਤੇ ਰੈੱਡ ਲਾਈਨਾਂ ਕਿਉਂ ਖਾਤਿਆਂ 'ਚ ਲਾਈਆਂ ਜਾਂਦੀਆਂ ਕਿਉਂ ਪਰਚੇ ਦਰਜ ਕਰੀ ਜਾਂਦੇ ਆ ਕਿਉਂ ਪਟਵਾਰੀਆਂ ਨੂੰ ਮਾਲ ਮਹਿਕਮਿਆਂ ਨੂੰ DC ਸਾਹਿਬ ਨੂੰ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਕਿਉਂ ਪਿੰਡਾਂ 'ਚ ਭੇਜਿਆ ਜਾਂਦਾ ਜਿਹੜਾ ਆਮ ਗਰੀਬ ਕਿਸਾਨ ਡਰਦਾ ਹੈ ਉਹਨੂੰ ਜਾ ਕੇ ਕੀਤਾ ਜਾਂਦਾ ਕਿ ਸੈਟੇਲਾਈਜ਼ਰ 'ਤੇ ਤੇਰੀ ਫੋਟੋ ਆ ਗਈ ਤੇਰਾ ਚਲਾਣ ਹੋਊਗਾ ਉਹ ਕਹਿੰਦਾ ਭਾਈ ਕੁਛ ਲੈ ਜਾ ਮੇਰੇ ਤੋਂ ਪਰ ਮੈਨੂੰ ਛੱਡ ਮੈਨੂੰ ਕਚਹਿਰੀਆਂ 'ਚ ਨਾ ਘੁੰਮਣਾ ਪਵੇ ਲੋਕਾਂ ਦੀਆਂ ਜੇਬਾਂ 'ਚੋਂ ਪੈਸੇ ਨਿਕਲਣੇ ਸ਼ੁਰੂ ਹੋ ਗਏ ਹੈ ਇਹ ਦੋਗਲੀ ਨੀਤੀ ਸਰਕਾਰ ਦੀ ਕਿਉਂ ਹੈ ਇੱਕ ਮਾਸੇ ਕਹਿੰਦੇ ਆ ਕੁਝ ਨਹੀਂ ਹੋਊਗਾ ਫਿਰ ਆਪਣੇ ਅਫਸਰਾਂ ਨੂੰ ਕਿਉਂ ਨਹੀਂ ਰੋਕਦੇ ਸਾਨੂੰ ਕਿਉਂ ਤੰਗ ਕਰਦੇ ਅੱਜ ਦੀ ਸਭ ਤੋਂ ਵੱਡੀ ਮੰਗ ਕਿਤੇ ਇਸ ਵਾਰ ਪਰਚੇ ਇਹਨਾਂ ਨੇ ਕਿਸਾਨਾਂ ਨਾਲੇ ਮਨਾ ਕਰਤਾ ਸੀ ਕੋਈ ਪਰਚਾ ਨਹੀਂ ਹੋਊਗਾ ਤੁਸੀਂ ਰੋਜ਼ ਅਖਬਾਰ ਨਹੀਂ ਪੜ੍ਹਦੇ ਜਿਸਦੇ ਜ਼ਿਲ੍ਹੇ 'ਚ ਕਿੰਨੇ ਹੋਏ ਉਹ ਮੇਰਾ ਖਿਆਲ ਆ ਵੀ 30,000 ਤੇ ਟੱਪ ਚੁੱਕੇ ਆ ਤੇ ਉਹ ਤੁਸੀਂ ਮੰਗ ਕੀਤੀ ਹੈ ਵੀ ਇਹ ਪਰਚੇ ਕੈਂਸਲ ਕੀਤੇ ਜਾਣ ਸਰਕਾਰ ਪਰਚੇ ਮੰਗ ਕੀ ਕਰਦੇ ਸੀ ਕਰਾਉਣੇ ਹੈ ਇਹਨਾਂ ਦੇ ਨਾਕੇ 'ਚ ਦੱਬ ਦੇ ਕੇ ਕਰਾਉਣੇ ਹੈ ਆਪਣੇ ਕਿਸਾਨ ਵੀਰਾਂ ਨੂੰ ਮੈਂ ਕਹਿੰਦਾ ਵੀ ਕੋਈ ਪੈਸਾ ਨਹੀਂ ਦੇਣਾ ਇਹਨਾਂ ਦੇ ਡਰੋ ਨਾ ਕਿਸੇ ਕਿਸਾਨ ਨੂੰ ਜੁਰਮਾਨਾ ਨਹੀਂ ਹੋਊਗਾ ਨਹੀਂ ਰੈੱਡ ਲਾਈਨ ਲੱਗਣ ਦੇਵਾਂਗੇ ਚਾਹੇ ਕੁਝ ਵੀ ਕਰਨਾ ਪਵੇ ਉਹਨੂੰ ਵਾਪਸ ਕਰਾਵਾਂਗੇ ਦੂਜਾ ਮਸਲਾ ਸਾਡੀ ਇੱਕ ਮੰਗ ਹੈ ਬਹੁਤ ਜ਼ਰੂਰੀ